ਹੈਲੋ, ਸਤਿ ਸ਼੍ਰੀ ਅਕਾਲ ਬੱਚੇ। ਅੱਜ ਅਸੀਂ ਨੈਕਸਟ ਟੌਪਿਕ ਜਿਹੜਾ ਉਸ ਤੋਂ ਅੱਗੇ ਕਰਾਂਗੇ ਦੈਟ ਇਜ਼ ਨੋਨ ਆਈਡੀਅਲ ਸੋਲੂਸ਼ਨ। ਆਈਡੀਅਲ ਸੋਲੂਸ਼ਨ ਤੱਕ ਅਸੀਂ ਕਰ ਚੁੱਕੇ ਹਾਂ। ਰੌਲਟਸ ਲਾ ਬਾਰੇ ਅਸੀਂ ਗੱਲ ਕਰ ਰਹੇ ਹਾਂ ਤਾਂ ਕਿਹਾ ਹੀ ਕਿ ਜਿਹੜਾ ਰੌਲਟਸ ਲਾ ਨੂੰ ਸੋਲੂਸ਼ਨ ਓਬੇ ਕਰੇਗਾ ਅੰਡਰ ਆਲ ਕੰਡੀਸ਼ਨਸ ਆਫ ਕੰਸਨਟ੍ਰੇਸ਼ਨ that is called as ideal. ਤਾਂ ਜੇ the solution which do not obey Raoult's law over the entire range of concentration are called non-ideal solution। ਜਿਹੜਾ ਤੇ ਉਹਦੀ concentration ਨੂੰ follow ਨਹੀਂ ਕਰ ਰਿਹਾ, Raoult's law ਨੂੰ concentration ਦੇ accordingly ਨਹੀਂ follow ਕਰੇਗਾ, ਨਹੀਂ ਮੰਨੇਗਾ, that is a non-ideal solution। ਉਸ ਤੋਂ ਬਾਅਦ ਫਾਰ ਸੱਚ ਸੋਲੂਸ਼ਨ ਉਹਦੇ ਵਿੱਚ ਅਸੀਂ ਕਿਹਾ ਸੀ ਬੱਚੇ ਰੌਲਟਸ ਦਾ ਜਿਹੜਾ ਪਾਰਸ਼ੀਅਲ ਪ੍ਰੈਸ਼ਰ ਆਫ ਏ ਕੰਪੋਨੈਂਟ ਇਜ਼ ਇਕੁਅਲ ਟੂ ਕਹਿੰਦੇ ਹਾਂ ਪਾਰਸ਼ੀਅਲ ਪ੍ਰੈਸ਼ਰ ਆਫ ਪਿਓਰ ਕੰਪੋਨੈਂਟ ਮਲਟੀਪਲਾਈਡ ਵਿਦ ਦ ਮੋਲ ਫ੍ਰੈਕਸ਼ਨ ਆਫ ਦੈਟ ਕੰਪੋਨੈਂਟ। ਬਟ ਉਹਦੇ ਵਿੱਚ ਤਾਂ ਇਕੁਅਲ ਹੀ, ਪਰ ਇਹਦੇ ਵਿੱਚ ਫਾਰ ਨੋਨ ਆਈਡੀਅਲ ਸੋਲੂਸ਼ਨ ਫਿਰ ਇਹ ਇਕੁਅਲ ਨਹੀਂ ਹੋਏਗਾ। ਸਿਮਿਲਰ ਦੂਸਰੇ ਕੰਪੋਨੈਂਟ ਵਾਸਤੇ ਵੀ ਇਹ ਇਕੁਅਲ ਨਹੀਂ ਹੋਏਗਾ। ਫਸਟ ਪੁਆਇੰਟ ਸਾਡਾ ਕਲੀਅਰ ਹੋ ਗਿਆ। ਸੈਕਿੰਡ, ਹੀਟ ਚੇਂਜ ਔਨ ਮਿਕਸਿੰਗ ਇਜ਼ ਨਾਟ ਇਕੁਅਲ ਟੂ ਜ਼ੀਰੋ। ਉਹਦੇ ਵਿੱਚ ਬੱਚੇ ਆਪਾਂ ਕਿਹਾ ਸੀ ਕਿ ਕੋਈ ਹੀਟ ਚੇਂਜ ਨਹੀਂ ਹੋਏਗੀ, ਬਟ ਇਹਦੇ ਵਿੱਚ ਜਿਹੜੀ ਚੇਂਜ ਇਨ ਇਨਥੈਲਪੀ ਹੈ ਉਹ ਇਕੁਅਲ ਨਾਟ ਹੋਏਗੀ ਜ਼ੀਰੋ। ਥਰਡ ਪੁਆਇੰਟ ਹੈ ਵਾਲੀਅਮ ਚੇਂਜ ਔਨ ਮਿਕਸਿੰਗ ਇਜ਼ ਨਾਟ ਇਕੁਅਲ ਟੂ ਜ਼ੀਰੋ। ਇਹਦੇ ਵਿੱਚ ਡੈਲਟਾ ਵੀ ਮਿਕਸਿੰਗ ਜਿਹੜੀ ਚੇਂਜ ਇਨ ਵਾਲੀਅਮ ਹੈ ਨਾ ਔਨ ਮਿਕਸਿੰਗ ਉਹ ਵੀ ਇਕੁਅਲ ਨਹੀਂ ਹੋਏਗੀ ਜ਼ੀਰੋ। ਇਹ ਸਾਡੇ ਕੋਲ ਵਿੱਚ ਮੇਨ ਡਿਫਰੈਂਸ ਬਣ ਗਿਆ ਤੇ ਇਹ ਕੁਐਸਚਨ ਕਈ ਵਾਰੀ ਰਿਪੀਟ ਹੋ ਚੁੱਕਾ ਵਾ ਕਿ ਰਾਈਟ ਦਾ ਡਿਫਰੈਂਸ ਬਿਟਵੀਨ ਆਈਡੀਅਲ ਐਂਡ ਨੋਨ ਆਈਡੀਅਲ ਸੋਲੂਸ਼ਨ। ਬੜਾ ਈਜ਼ੀ ਹੈਗਾ, ਦੋਨਾਂ ਨੂੰ ਆਪਾਂ ਦੱਸ ਸਕਦੇ ਹਾਂ। ਓਬੇ ਕੀਤਾ ਤੇ ਆਈਡੀਅਲ, ਨਹੀਂ ਡੂ ਨਾਟ ਓਬੇ ਕਰੇਗਾ, ਓਬੇ ਨਹੀਂ ਕਰੇਗਾ ਤੇ ਸਾਡੇ ਕੋਲ ਨੋਨ ਆਈਡੀਅਲ ਹੈ। ਉਹਦੇ ਵਿੱਚ ਡੈਲਟਾ ਐਚ ਮਿਕਸਿੰਗ ਇਕੁਅਲ ਟੂ ਜ਼ੀਰੋ ਆ ਤੇ ਇਹਦੇ ਵਿੱਚ ਸਾਡੇ ਕੋਲ ਆ ਜਾਏਗੀ ਨਾਟ ਇਕੁਅਲ ਟੂ। ਉਹਦੇ ਵਿੱਚ ਡੈਲਟਾ ਵੀ ਮਿਕਸਿੰਗ ਇਕੁਅਲ ਟੂ ਜ਼ੀਰੋ ਆ ਤੇ ਇਹਦੇ ਵਿੱਚ ਨਹੀਂ ਆਏਗੀ। ਇਸ ਕੁਐਸਚਨ ਨੂੰ ਤੁਸੀਂ ਡਿਫਰੈਂਸ ਦੇ ਤੌਰ ਤੇ ਵੀ ਆਪਣੀ ਕਾਪੀਆਂ ਤੇ ਬਣਾ ਲੈਣਾ ਵਾ। ਹੁਣ ਗੱਲ ਇਹ ਆ ਗਈ ਕਿ ਜਿਹੜੇ ਟਾਈਪਸ ਆਫ ਨੋਨ ਆਈਡੀਅਲ ਸੋਲੂਸ਼ਨ ਹੈ, ਨੋਨ ਆਈਡੀਅਲ ਸੋਲੂਸ਼ਨ ਜਿਹੜੇ ਨੇ ਇਹ ਦੋ ਤਰ੍ਹਾਂ ਦੇ ਨੇ। ਇੱਕ ਤਾਂ ਬੱਚੇ ਪੋਜ਼ਿਟਿਵ ਹੈ ਤੇ ਦੂਸਰਾ ਹੈ ਨੈਗੇਟਿਵ ਡੈਵੀਏਸ਼ਨ ਫਰੋਮ ਦਾ ਆਈਡੀਅਲ ਬਿਹੇਵੀਅਰ। ਦੇਖੋ ਆਈਡੀਅਲ ਬਿਹੇਵੀਅਰ ਤੋਂ ਬਾਹਰ ਹੋਣਾ ਮੀਨ ਆਪਣੇ ਪਾਥ ਤੋਂ ਖੁੰਝ ਜਾਣਾ। ਦੋ ਤਰ੍ਹਾਂ ਦੇ ਸੋਲੂਸ਼ਨ ਨੇ ਕਿ ਇੱਕ ਹੋ ਗਏ ਸਾਡੇ ਕੋਲ ਪੋਜ਼ਿਟਿਵ ਤੇ ਦੂਸਰੇ ਹੋ ਗਏ ਨੈਗੇਟਿਵ। ਵਨ ਬਾਏ ਵਨ ਅਸੀਂ ਇਹਨਾਂ ਨੂੰ ਡਿਸਕਸ ਕਰਾਂਗੇ। ਫਸਟ ਵਨ ਸਾਡੇ ਕੋਲ ਨੋਨ ਆਈਡੀਅਲ ਸੋਲੂਸ਼ਨ ਸ਼ੋਇੰਗ ਪੋਜ਼ਿਟਿਵ ਡੈਵੀਏਸ਼ਨ ਫਰੋਮ ਰੌਲਟਸ ਲਾ। ਜੇ ਤੁਸੀਂ ਇਸ ਨੂੰ ਇੱਕ ਨੂੰ ਚੰਗੀ ਤਰ੍ਹਾਂ ਸਮਝ ਲਓਗੇ ਪੋਜ਼ਿਟਿਵ ਡੈਵੀਏਸ਼ਨ ਨੂੰ, ਨੈਗੇਟਿਵ ਆਪਣੇ ਆਪ ਹੀ ਸਾਡਾ ਕਲੀਅਰ ਹੋਣਾ ਸ਼ੁਰੂ ਹੋ ਜਾਏਗਾ। ਮੈਂ ਕੋਸ਼ਿਸ਼ ਕੀਤੀ ਕਿ ਸਾਰਾ ਹੀ ਇਹਨੂੰ ਪਹਿਲਾਂ ਲਿਖਿਓ, ਲਿਖਣ ਤੋਂ ਬਾਅਦ ਇਹਨੂੰ ਇੱਕ ਵਾਰੀ ਖੁਦ ਰੀਡ ਕਰਿਓ, ਫਿਰ ਵੀਡੀਓ ਪਲੇ ਕਰਿਓ ਤੇ ਤੁਹਾਨੂੰ ਸਾਰਾ ਹੀ ਕਲੀਅਰ ਹੋ ਜਾਏਗਾ। ਕੰਸੀਡਰ ਇਹ ਬਾਈਨਰੀ ਸੋਲੂਸ਼ਨ ਆਫ ਟੂ ਕੰਪੋਨੈਂਟ। ਦੋ ਕੰਪੋਨੈਂਟ ਨੇ ਮੰਨ ਲਓ A ਤੇ B, ਜਿਨ੍ਹਾਂ ਨੂੰ ਮਿਲ ਕੇ ਇੱਕ ਬਾਈਨਰੀ ਸੋਲੂਸ਼ਨ ਬਣਿਆ ਹੋਇਆ। ਇਫ ਦਾ AB ਇੰਟਰੈਕਸ਼ਨ ਜਿਹੜਾ A ਤੇ B ਕੰਪੋਨੈਂਟ ਦੀਆਂ ਇੰਟਰੈਕਸ਼ਨ ਨੇ ਆਰ ਵੀਕਰ ਦੈਨ AA ਐਂਡ BB ਇੰਟਰੈਕਸ਼ਨ। ਜਿਹੜੀਆਂ AB ਦੀਆਂ ਇੰਟਰੈਕਸ਼ਨ ਹੈ ਨਾ, ਦੋ ਡਿਫਰੈਂਟ ਜਿਹੜੇ ਕੰਪੋਨੈਂਟ ਨੇ ਉਹਨਾਂ ਦੀਆਂ ਇੰਟਰੈਕਸ਼ਨ ਵੀਕ ਨੇ ਦੈਨ AA ਦੇ ਨਾਲੋਂ ਤੇ BB ਇੰਟਰੈਕਸ਼ਨ ਦੇ ਨਾਲੋਂ। Thus, the escaping tendency of A and B from the solution becomes more than the pure liquid। ਇਹੀ ਕਾਰਨ ਹੈ ਕਿ AB ਜਿਹੜਾ ਉਹਦੇ ਵਿੱਚ ਕੰਪੋਨੈਂਟ ਦੇ ਵਿੱਚ ਜਿਹੜੀ escaping tendency ਆ ਉਹ ਇਨਕਰੀਜ਼ ਹੋ ਜਾਏਗੀ ਦੈਨ ਦਾ ਪਿਓਰ liquid। So the total vapor pressure will be greater the corresponding vapor pressure। ਹੁਣ ਇਹਦੇ ਨਾਲ ਟੋਟਲ ਜਿਹੜਾ ਵੈਪਰ ਪ੍ਰੈਸ਼ਰ ਉਹ ਇਨਕਰੀਜ਼ ਹੋ ਗਿਆ then the normal ਜਿਹੜਾ vapor pressure is। this type of behavior is called as positive deviation from Raoult's law। ਤੇ ਇਹ ਆਪਣੇ ਪਾਥ ਤੋਂ ਥੋੜਾ ਜਿਹਾ ਉੱਪਰ ਨੂੰ ਉੱਠ ਜਾਏਗਾ ਜਿਹਦੇ ਕਰਕੇ ਅਸੀਂ ਉਹਨੂੰ ਕਹਾਂਗੇ ਪੋਜ਼ਿਟਿਵ ਡੈਵੀਏਟ। ਮੈਂ ਅੱਗੇ ਡਾਇਗਰਾਮ ਦੇ ਵਿੱਚ ਤੁਹਾਨੂੰ ਗ੍ਰਾਫ ਦੇ ਵਿੱਚ ਵੀ ਇਹ ਕਲੀਅਰ ਕਰ ਦੇਵਾਂਗਾ। ਹੁਣ ਇਸ ਕੇਸ ਵਿੱਚ ਜਿਹੜਾ ਪਾਰਸ਼ੀਅਲ ਪ੍ਰੈਸ਼ਰ ਆਫ ਏ ਕੰਪੋਨੈਂਟ ਹੈ ਨਾ ਉਹ ਗ੍ਰੇਟਰ ਆ ਦੈਨ PA0 ਇੰਟੂ XA। ਸਿਮਿਲਰ PB ਦਾ ਵੀ ਹੋਏਗਾ। ਤੇ ਐਗਜ਼ਾਮਪਲ ਅਸੀਂ ਇਹਦੇ ਵਿੱਚ ਯਾਦ ਰੱਖਣੀ ਹੈ। ਇੱਕ ਆ ਬੱਚੇ ਇਥਾਈਲ ਐਲਕੋਹਲ ਐਂਡ ਸਾਈਕਲੋਹੈਕਸੇਨ। ਸਾਨੂੰ ਦੋਨਾਂ ਦਾ ਸਟਰਕਚਰ ਸਾਨੂੰ ਕਲੀਅਰ ਹੈ। ਇਥੇਨੋਲ ਹੈ CH3CH2OH ਤੇ ਸਾਈਕਲੋਹੈਕਸੇਨ 6 ਕਾਰਬਨ ਐਟਮ ਹੈ ਬਟ ਉਹ ਜੁਆਇੰਟ ਰਿੰਗ ਬਣਿਆ ਹੋਇਆ ਦੈਟ ਇਜ਼ ਸਾਈਕਲੋਹੈਕਸੇਨ।
ਹੁਣ ਅਸੀਂ ਪਹਿਲੇ ਵੀ ਇਹ ਕੁਐਸਚਨ ਕਰਦੇ ਹੁੰਦੇ ਹਾਂ ਕਿ ਅਲਕੋਹਲ ਵਾਟਰ ਕਿਹਦੇ ਛੇਤੀ ਵੇਪਰ ਬਣਦੇ ਨੇ, ਕਿਉਂ ਬਣਦੇ ਨੇ। ਹੁਣ ਇਹਦੇ ਵਿੱਚ ਗੱਲ ਕੀਤੀ ਜਾਏ ਤਾਂ ਅਲਕੋਹਲ ਪਾਣੀ ਵਿੱਚ ਵੀ ਸਾਲੂਬਲ ਆ। ਉਹਦਾ ਕਾਰਨ ਕੀ ਹੈ? ਡਿਊ ਟੂ ਇੰਟਰਮਾਲੀਕੂਲਰ ਹਾਈਡਰੋਜਨ ਬੌਂਡਿੰਗ। ਹੁਣ ਦੇਖਿਓ, ਇਨ ਅਥਾਈਲ ਅਲਕੋਹਲ ਦਾ ਮਾਲੀਕਿਊਲਸ ਆਰ ਹੈਲਡ ਟੂਗੈਦਰ ਡਿਊ ਟੂ ਹਾਈਡਰੋਜਨ ਬੌਂਡਿੰਗ। ਹੁਣ ਹਾਈਡਰੋਜਨ ਬੌਂਡਿੰਗ ਸਮਝਣਾ। ਆ ਬੱਚੇ ਇਥੇਨੋਲ ਦਾ ਇੱਕ ਮਾਲੀਕਿਊਲ ਆ। ਆਕਸੀਜਨ ਇਹਦੀ ਜਿਹੜੀ ਹੈ ਇਹਦੇ ਤੇ ਨੈਗੇਟਿਵ ਚਾਰਜ ਆ ਜਾਏਗਾ ਸਾਡੇ ਕੋਲ। ਕਿਹੜਾ ਚਾਰਜ ਆ ਜਾਏਗਾ? ਨੈਗੇਟਿਵ। ਤੇ ਆ ਜਿਹੜੀ ਹੈ ਹਾਈਡਰੋਜਨ, ਇਹਦੇ ਤੇ ਸਾਡੇ ਕੋਲ ਆ ਜਾਏਗਾ ਪੋਜ਼ਿਟਿਵ। ਤੁਹਾਨੂੰ ਪਤਾ ਨੈਗੇਟਿਵ ਪੋਜ਼ਿਟਿਵ ਪੋਲ ਆਪਸ ਵਿੱਚ ਇੰਟਰੈਕਸ਼ਨ ਬਣਨਗੇ। ਇੱਕ ਮਾਲੀਕਿਊਲ ਦੂਸਰੇ ਮਾਲੀਕਿਊਲ ਦੇ ਨਾਲ, ਦੂਸਰਾ ਮਾਲੀਕਿਊਲ ਤੀਸਰੇ ਨਾਲ, ਤੀਸਰਾ ਚੌਥੇ ਨਾਲ। ਇਸ ਤਰ੍ਹਾਂ ਜਿਹੜਾ ਬੌਂਡ ਬਣੇਗਾ ਦੈਟ ਇਜ਼ ਕਾਲਡ ਐਸ ਇੰਟਰਮਾਲੀਕੂਲਰ ਹਾਈਡਰੋਜਨ ਬੌਂਡਿੰਗ। ਤੇ ਜਦੋਂ ਮਾਲੀਕਿਊਲ ਆਪਸ ਵਿੱਚ ਜੁੜਨਗੇ ਨਾ ਤੇ ਵੈਪਰ ਪ੍ਰੈਸ਼ਰ ਡਿਕਰੀਜ਼ ਹੋਣਾ ਜੇ। ਵੈਪਰ ਪ੍ਰੈਸ਼ਰ ਕੀ ਹੋਏਗਾ? ਡਿਕਰੀਜ਼। ਬਟ ਹੁਣ ਅਸੀਂ ਕੀ ਕੀਤਾ ਕਿ ਇਹਦੇ ਵਿੱਚ ਐਡ ਕਰ ਦਿੱਤੀ ਸਾਈਕਲੋਹੈਕਸੇਨ। ਹੁਣ ਸਾਈਕਲੋਹੈਕਸੇਨ ਨੇ ਆ ਜਿਹੜੇ ਬੌਂਡ ਬਣੇ ਹੋਏ ਆ ਨਾ ਅਲਕੋਹਲ ਦੇ ਵਿੱਚ, ਇਹਨਾਂ ਨੂੰ ਵੀ ਤੋੜ ਦੇਣਾ। The molecule of cyclohexane tend to occupy the space between ethyl alcohol। ਆ ਮਾਲੀਕਿਊਲ ਦੇ ਵਿਚਕਾਰ ਜਿਹੜੀ ਖਾਲੀ ਜਗ੍ਹਾ ਇਹਦੇ ਵਿੱਚ ਸਾਈਕਲੋਹੈਕਸੇਨ ਆਣੀ ਸ਼ੁਰੂ ਹੋ ਗਈ। And the escaping tendency of alcohol and cyclohexane molecule from the solution increases। ਜਦੋਂ ਆ ਟੁੱਟਣੇ ਸ਼ੁਰੂ ਹੋ ਗਏ ਬੱਚੇ, ਮਾਲੀਕਿਊਲ ਇਨਕਰੀਜ਼ ਹੋਣੇ ਸ਼ੁਰੂ ਹੋ ਗਏ ਤੇ escaping tendency ਵੀ ਇਨਕਰੀਜ਼ ਹੋਏਗੀ, ਜਿਹਦੇ ਕਰਕੇ ਇਹਦਾ ਵੈਪਰ ਪ੍ਰੈਸ਼ਰ ਵੀ ਇਨਕਰੀਜ਼ ਹੋ ਜਾਏਗਾ। As a result, the vapor pressure of solution greater than the expected। ਤੇ ਇਹਦਾ ਵੈਪਰ ਪ੍ਰੈਸ਼ਰ ਇਨਕਰੀਜ਼ ਹੋਣਾ ਸ਼ੁਰੂ ਹੋ ਜਾਏਗਾ, ਜਿੰਨਾ ਅਸੀਂ ਅਸਿਊਮ ਕੀਤਾ ਸੀ ਉਸ ਦੇ ਨਾਲੋਂ ਜ਼ਿਆਦਾ ਹੋ ਜਾਏਗਾ। ਐਂਡ ਫਾਰ ਦੈਟ ਡੈਲਟਾ H ਮਿਕਸਿੰਗ ਇਜ਼ ਪੋਜ਼ਿਟਿਵ। ਕਿਉਂ? ਹੁਣ ਇਹਦੇ ਵਾਸਤੇ ਇੰਥੈਲਪੀ ਦੀ ਲੋੜ ਕਿਉਂ ਆ? ਪੋਜ਼ਿਟਿਵ ਕਿਉਂ ਹੋਈ? ਬਿਕੋਜ਼ ਬੱਚੇ ਜਦੋਂ ਇਹ ਬੌਂਡ ਟੁੱਟਣਗੇ ਇਹਨੂੰ ਤੋੜਨ ਲਈ ਵੀ એનર્ਜੀ ਦੀ ਲੋੜ ਹੈ। ਇਸ ਕਰਕੇ ਇਹਦੇ ਵਿੱਚ ਡੈਲਟਾ H ਮਿਕਸਿੰਗ ਜਿਹੜੀ ਹੈ, ਚੇਂਜ ਇਨ ਇੰਥੈਲਪੀ ਔਨ ਮਿਕਸਿੰਗ, ਉਹ ਵੀ ਪੋਜ਼ਿਟਿਵ ਹੋ ਗਈ। ਸੈਕੰਡਲੀ ਜਿਹੜੀ ਵਾਲੀਅਮ ਚੇਂਜ ਹੀ ਨਾ ਉਹ ਵੀ ਸਾਡੇ ਕੋਲ ਕੀ ਹੋ ਗਈ ਜੇ? ਪੋਜ਼ਿਟਿਵ ਹੋ ਗਈ। ਦੋਨੋਂ ਪੁਆਇੰਟ ਹੀ ਸਾਡੇ ਕੋਲ ਪੋਜ਼ਿਟਿਵ ਹੋ ਗਏ। ਹੁਣ ਇਹਨੂੰ ਆਪਾਂ ਗ੍ਰਾਫ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਗ੍ਰਾਫ ਹੀ ਬੱਚੇ ਇੱਕ ਸਾਈਡ ਤੇ ਸਾਡੇ ਕੋਲ ਵੈਪਰ ਪ੍ਰੈਸ਼ਰ ਹੀ, ਸੈਕਿੰਡ ਸਾਈਡ ਤੇ ਸਾਡੇ ਕੋਲ ਮੋਲ ਫ੍ਰੈਕਸ਼ਨ ਹੀ। ਇੱਥੇ ਐਕਸ ਏ ਜੇ 1 ਹੀ ਤੇ ਇੱਥੇ ਸਾਡੇ ਕੋਲ 0 ਕੰਸਨਟ੍ਰੇਸ਼ਨ ਹੋ ਜਾਂਦੀ ਹੈ। ਇੱਥੇ ਐਕਸ ਬੀ ਦੀ 0 ਹੈ ਤੇ ਐਕਸ ਬੀ ਦੀ 1। ਆ ਮੇਰੇ ਕੋਲ ਪਿਓਰ ਕੰਪੋਨੈਂਟ ਦਾ ਜਿਹੜਾ ਡਾਟਡ ਲਾਈਨ ਹੈ ਦੈਟ ਇਜ਼ ਆਈਡੀਅਲ ਪਾਥ, ਦੈਟ ਇਜ਼ ਜਿਹੜਾ ਓਬੇ ਕਰੇਗਾ ਰੌਲਸ ਲਾ ਨੂੰ। ਬਟ ਹੁਣ ਅਸੀਂ ਕਹਿ ਰਹੇ ਹਾਂ ਨਾ ਕਿ ਇਹਨਾਂ ਦਾ ਵੈਪਰ ਪ੍ਰੈਸ਼ਰ ਇਨਕਰੀਜ਼ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਅਲਕੋਹਲ ਦੇ ਮਾਲੀਕਿਊਲ ਦੇ ਬੌਂਡ ਜਿਹੜੇ ਆ ਉਹ ਤੋੜ ਦਿੱਤੇ ਨੇ ਕਿੰਨੇ? ਸਾਈਕਲੋਹੈਕਸੇਨ ਨੇ। ਇਸ ਕਰਕੇ ਇਹ ਆਪਣੇ ਇਸ ਪਾਥ ਤੋਂ ਥੋੜ੍ਹਾ ਜਿਹਾ ਉੱਪਰ ਹੋ ਗਿਆ, ਪੋਜ਼ਿਟਿਵ ਹੋ ਗਿਆ। ਇਸ ਪਾਥ ਤੋਂ ਇਹ ਵੀ ਥੋੜ੍ਹਾ ਜਿਹਾ ਪੋਜ਼ਿਟਿਵ ਹੋ ਗਿਆ ਤੇ ਇਹਨਾਂ ਦਾ ਸਮੇਸ਼ਨ ਇਸ ਆਈਡੀਅਲ ਪਾਥ ਤੋਂ ਇਹ ਸਾਰੇ ਹੀ ਉੱਪਰ ਹੋ ਗਏ। ਐਂਡ ਦੇ ਸ਼ੋ ਪੋਜ਼ਿਟਿਵ ਡੈਵੀਏਸ਼ਨ ਫਰਾਮ ਦਾ ਆਈਡੀਅਲ ਬਿਹੇਵੀਅਰ। ਤੇ ਐਗਜ਼ਾਮਪਲ ਅਸੀਂ ਨਾਲ ਡਿਸਕਸ ਕਰ ਹੀ ਦਿੱਤੀ ਹੈ ਤੁਹਾਨੂੰ, ਇਥਾਈਲ ਅਲਕੋਹਲ ਐਂਡ ਸਾਈਕਲੋਹੈਕਸੇਨ। ਇਹਨੂੰ ਇੱਕ ਵਾਰੀ ਫਿਰ ਡਾਇਗਰਾਮ ਬਣਾਉਣੀ ਹੈ, ਸਾਰੇ ਨੂੰ ਇੱਕ ਦੋ ਵਾਰੀ ਰੀਡ ਕਰੋ, ਲਿਖੋ, ਫਿਰ ਇਹ ਸਾਰਾ ਕੁਝ ਕਲੀਅਰ ਹੋ ਜਾਏਗਾ। ਹੁਣ ਥੋੜਾ ਮੈਂ ਨਾਲ ਇਹਨੂੰ ਸ਼ੁਰੂ ਕਰ ਦਿੱਤਾ, ਵੈਸੇ ਇਹ ਵੀ ਅਸੀਂ ਟੌਪਿਕ ਦੇਖ ਲੈਣਾ ਵਾ। ਨੋਨ ਆਈਡੀਅਲ ਸੋਲੂਸ਼ਨ ਸ਼ੋਇੰਗ ਨੈਗੇਟਿਵ ਡੈਵੀਏਸ਼ਨ। ਹੁਣ ਬੱਚੇ ਦੇਖੋ, ਪੋਜ਼ਿਟਿਵ ਦੇ ਵਿੱਚ ਤਾਂ ਉੱਪਰ ਜਾ ਰਿਹਾ ਸੀ ਤੇ ਨੈਗੇਟਿਵ 'ਚ ਕੀ ਆਏਗਾ? ਇਹ ਲੋਅਰ ਸਾਈਡ ਤੇ ਆਉਣਾ ਸ਼ੁਰੂ ਹੋ ਜਾਏਗਾ। ਉਹਨਾਂ ਦੀਆਂ ਇੰਟਰੈਕਸ਼ਨ ਉਹਦੇ ਵਿੱਚ ਟੁੱਟਣੀਆਂ ਸ਼ੁਰੂ ਹੋ ਗਈਆਂ ਸੀ ਤੇ ਇਹਦੇ ਵਿੱਚ ਵਧਣੀਆਂ ਸ਼ੁਰੂ ਹੋ ਜਾਣਗੀਆਂ। In such a solution, the AB interaction are stronger than AA and BB interaction। AA ਜਿਹੜਾ ਸੇਮ ਸੋਲੂਸ਼ਨ ਦੇ ਨਾਲੋਂ ਜਿਹੜੇ ਡਿਫਰੈਂਟ ਸੋਲੂਸ਼ਨ ਉਹਨਾਂ ਦੀਆਂ ਇੰਟਰੈਕਸ਼ਨ ਜ਼ਿਆਦਾ ਹੋ ਗਈਆਂ। ਐਂਡ ਦਾ escaping tendency ਫਿਰ ਘਟਣੀ ਸ਼ੁਰੂ ਹੋ ਗਈ ਤੇ ਵੈਪਰ ਪ੍ਰੈਸ਼ਰ ਡਿਕਰੀਜ਼ ਹੋਣਾ ਸ਼ੁਰੂ ਹੋ ਗਿਆ। ਐਂਡ ਦੇ ਸ਼ੋ ਨੈਗੇਟਿਵ ਡੈਵੀਏਸ਼ਨ ਐਂਡ ਫਾਰ ਦੈਟ ਪਾਰਸ਼ੀਅਲ ਪ੍ਰੈਸ਼ਰ ਜਿਹੜਾ ਕੰਪੋਨੈਂਟ ਦਾ ਉਹ ਸਮਾਲਰ ਹੋ ਜਾਏਗਾ ਉਹਨਾਂ ਦੇ ਕੰਪੋਨੈਂਟ ਦੇ ਨਾਲੋਂ, ਪਿਓਰ ਦੇ ਨਾਲੋਂ ਤੇ ਮੋਲ ਫ੍ਰੈਕਸ਼ਨ ਦੇ ਨਾਲੋਂ। ਇਸ ਤੋਂ ਅੱਗੇ ਜਿਹੜਾ ਹੈਗਾ ਕੱਲ ਅਸੀਂ ਇਹਨੂੰ ਡਿਟੇਲ ਵਿੱਚ ਡਿਸਕਸ ਕਰ ਦਿਆਂਗੇ। ਨੋਨ ਆਈਡੀਅਲ ਸੋਲੂਸ਼ਨ ਸ਼ੋਇੰਗ ਨੈਗੇਟਿਵ ਡੈਵੀਏਸ਼ਨ ਫਰਾਮ ਰੌਲਸ ਲਾ। ਨਾਲ ਕੱਲ ਐਗਜ਼ਾਮਪਲ ਕਰਾਂਗੇ ਤੇ ਨਾਲ ਇਹਨੂੰ ਡਿਸਕਸ ਕਰਾਂਗੇ। ਤੁਸੀਂ ਕੋਸ਼ਿਸ਼ ਕਰਿਓ ਕੱਲ ਮੈਨੂੰ ਪੋਜ਼ਿਟਿਵ ਡੈਵੀਏਸ਼ਨ ਵਾਲਾ, ਪੋਜ਼ਿਟਿਵ ਡੈਵੀਏਸ਼ਨ ਫਰਾਮ ਰੌਲਸ ਲਾ, ਇਹ ਯਾਦ ਕਰਕੇ ਤੇ ਲਿਖ ਕੇ ਪਾਣਾ ਵਾ। ਮੈਂ ਚੈੱਕ ਕਰਾਂਗਾ ਕਿਹੜਾ ਕਿਹੜਾ ਬੱਚਾ ਮੈਨੂੰ ਲਿਖ ਕੇ ਪਾ ਰਿਹਾ ਵਾ, ਯਾਦ ਕਰਕੇ ਖੁਦ
ਇਮਾਨਦਾਰੀ ਦੇ ਨਾਲ ਉਹਨੂੰ ਲਿਖ ਕੇ ਪਾਉਣਾ, ਫਿਰ ਮੈਂ ਚੈੱਕ ਕਰਾਂਗਾ। ਥੈਂਕ ਯੂ।